हालेलुया हालेलुया। सारे अपने हाथ उठा के बोलिए हालेलुया हालेलुया हालेलुया। आओ सी सब अपने हाथ उठाइए, सब अपने हाथ परमेश्वर के मुंह से उठाइए। हालेलुया हालेलुया। अपना मुंह खोलिए परमेश्वर के सामने। हालेलुया। सब अपना मुंह खोलिए।
करना
कर विद्या करना चाचू विद्या कर बुआना विद्या करना शफो फल विद्या करना शफो फल विद्या करना No!
Thank you.
Thank you.
आगे जाओ परमेश्वर के दूत से मेरे पीछे पीछे बोलो बोलो स्वर्गीय पिता यीशु मसीह के पवित्र जलाली लहू के लिए थोड़ा धन्यवाद स्वर्गीय पिता यीशु मसीह के पवित्र जलाली के जूते लहू के नाल मेरी जान को मेरी लहू को मेरे जिस्म को पीछे मेरे बोलो क्या वाला अखर है लामे दूजा अखर
लामिद जिहड़ा शब्द है इहदा मतलब हुंदा चरवाहे दी लाठी। जिहड़ा गडरिया हुंदा ना खेडां दा उहदे कोल इक लाठी हुंदी है जो गोल जी हुंदी वड्डी लाठी। लामिद दा मतलब हुंदा अधिकार, शक्ति, बल। हालेलुया। लामिद दा मतलब है समर्था। हालेलुया। चरवाहे दी जिहड़ी लाठी है दिल दे सब ना पहली कड़ी चीज आती है चरवाहे दी लाठी। चरवाहे दी लाठी का मतलब अधिकार, शक्ति, बल ते समर्था। ते लामेट दा मतलब होर की हुंदा है, लामेट दा मतलब हुंदा मुखिया, अग्गे जाण वाला। चरवाहा अपनी भेड्डां दे किस तरह जांदा है, अग्गे अग्गे। की लिखा बाइबल च? बाइबल च लिखा कि यहोवा मेरा चरवाहा है, इसलिए मैनूं कोई घटी नहीं है। हालेलुया। कौन मेरा चरवाहा है? यहोवा परमेश्वर मेरा गडरिया है, इसलिए मैनूं किसी चीज की थोड़ असली भाषा च नहीं लिखा नहीं होगी, असली भाषा च लिखा है क्योंकि यहोवा मेरा चरवाहा है इसलिए मैनूं कोई थोड़ नहीं है। थकियां टुटियां गल्लां नहीं बोलनी। जे सचमुच यहोवा तुहाडा चरवाहा है ते तुहानूं की कहना चाहीदा है? कोई पुछे की हाल है ते की कहना चाहीदा है? यहोवा मेरा चरवाहा, मैनूं कोई थोड़ नहीं है। हालेलुया। इक ना सवा च अमेरिका च बहुत वड्डी सभा हो रही सी, 20 साल पुरानी गल है। मैं उत्थे प्रचार करन लई गया सी ते पास्टर अर्नस मल जी ओह बजा रहे सी। इहदे लोक काफी सारे बैठे सन ते ओह गीत गाण लगे। इक ਯੇਸੂ ਜੀ ਮੈਨੂੰ ਸਾਹਮ ਕੇ ਰੱਖੋ ਤੇ ਮੈਂ ਪਾਸਟਰ ਨਸੀ ਨੂੰ ਉਹ ਇੱਡੇ ਵੱਡੇ ਰੱਬ ਦੇ ਦਾਸ ਨੇ ਉਹਨਾਂ ਨੂੰ ਰੋਕਿਆ। ਮੈਂ ਕਿਹਾ ਪਾਸਟਰ ਜੀ ਗੀਤ ਨਹੀਂ ਗਾਣਾ ਤੇ ਉਹ ਮੈਨੂੰ ਕਹਿੰਦੇ ਅੱਛਾ ਫਿਰ ਪੁੱਤਰ ਕਿਹੜਾ ਗੀਤ ਗਾਣਾ ਤੇ ਮੈਂ ਗੀਤ ਸ਼ੁਰੂ ਕਰ ਦਿੱਤਾ। ਉਹ ਗਾ ਰਹੇ ਸਨ ਦਿਲ ਦਾ ਮੈਂ। ਮੈਂ ਉਸੇ ਵੇਲੇ ਉਹਨਾਂ ਨੂੰ ਕਿਹਾ ਆਪਾਂ ਗੀਤ ਗਾਈਏ। ਕਿਹੜਾ ਗੀਤ? ਮਜ਼ਬੂਤ ਮੇਰਾ ਦਿਲ ਹੈ ਸ਼ੌਕਾਂ ਦੇ ਨਾਲ ਗਾ अपने रब जी के हमद में सुना मजबूर। बाइबल जी नहीं लिखा है यीशु जी मैनू सामने के रखो दिल दा मैं ये नहीं लिखा। बाइबल जी की लिखा है मजबूर मेरा शौकां दे नाल। असी वो गाना जो बाइबल जी लिखा है अपने ख्याल ही गाने। फिल्मां दे गीत होंदे ना शेरो शायरी इन्नियां गाई जांदे लोग ਉਹ ਨਹੀਂ ਗਾਣੀ ਹੈ। ਕੀ ਗਾਣਾ ਹੈ? ਪ੍ਰਭੂ ਦਾ ਵਚਨ, ਪ੍ਰਭੂ ਦਾ ਕਲਾਮ ਆਪਣੇ ਮੂੰਹ ਤੋਂ ਬੋਲਣਾ ਹੈ। ਹਾਲੇਲੂਇਆ। ਸਾਡੇ ਮੂੰਹ ਚੋਂ ਕੀ ਨਿਕਲਣਾ ਚਾਹੀਦਾ ਹੈ? ਤਾਂ ਅਸੀਂ ਪ੍ਰਭੂ ਦੇ ਬੰਦੇ ਹੈ। ਕਲਾਮ, ਹਾਲੇਲੂਇਆ। ਬੰਦਗੀ ਚ ਆਏ ਕੋਰਾ ਰਾਬਾ ਰਸ਼ਾ ਖਾਤਾ ਲਾਮੇ ਕਿ ਜਗ੍ਹਾ ਮੀਟਿੰਗ ਲਈ ਗਿਆ। ਮੈਨੂੰ ਮੈਂ ਰੇਲਵੇ ਸਟੇਸ਼ਨ ਗਿਆ, ਰਿਕਸ਼ੇ ਖਾ ਕੇ ਮੈਨੂੰ ਲੈ ਗਏ ਫਾਸਟਰ ਜੀ। ਜਦੋਂ ਬਤਾਲ ਮੇਰੀ ਗਲੀ ਚ ਲੰਘ ਰਿਹਾ ਤੇ ਇੱਧਰ ਵੀ ਬਹੁਤ ਮੇਰਾ ਮਨ ਖਰਾਬ ਹੈ। ਤੁਸੀਂ ਸਾਰਾ ਸਹੀਆਂ ਨਾ ਮਤਲਬ ਉਹਦੇ ਥੋੜੀ ਦੇਰ ਬਾਅਦ ਅਸੀਂ ਗਏ ਚਾਹ ਪੀ ਕੇ ਸਟੇਜ ਤੇ। ਮੈਂ ਬਹਿ ਗਿਆ ਬਹੁਤ ਤੇ 5-6 ਹਜ਼ਾਰ ਬੰਦਾ ਇਕੱਠਾ ਹੋਇਆ ਸੀ। ਸੁਣ ਲਓ ਗੌਰ ਨਾਲ, ਮੈਂ ਇਸ ਤਰ੍ਹਾਂ ਬੈਠਾ ਅੱਗੇ ਸਟੇਜ ਤੇ ਬੈਠਾ, ਮੈਂ ਆਰਾਧਨਾ ਕਰ ਰਿਹਾ। ਆਰਾਧਨਾ ਕਰਦੇ ਕਰਦੇ ਮੈਂ ਸੱਜੇ ਇੱਧਰ ਖੱਬੇ ਪਾਸੇ ਵੇਖਦਾ ਜੇ ਧਿਆਨ ਨਾਲ, ਇੱਕ ਜਨਾਨੀ ਬਾਹਾਂ ਉੱਚੀਆਂ ਕਰਕੇ ਉਹ ਬਾਰਾ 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 ਕਰਦੀ। ਮੈਂ ਤਾਂ ਫਿਰ ਧਿਆਨ ਨਾਲ ਉਹਨੂੰ ਵੇਖਿਆ। ਮੈਂ ਕਿਹਾ ਉਹ ਫਿਰ ਉਹੀ ਜਨਾਨੀ ਹੈ ਜਿਹੜੀ ਹੁਣੇ ਆਹ ਜਿਹੜੇ ਇੱਕ ਸਾਈਆਂ ਦਾ ਹਾਲ ਨੇ। ਮੈਂ ਨੀਵਾਂ ਦਿਖਾਉਣ ਲਈ ਨਹੀਂ ਕਹਿ ਰਿਹਾ, ਦੁੱਖ ਭਰੇ ਦਿਲ ਤੋਂ ਦੱਸ ਰਿਹਾ ਕਿ ਬੋਲਦੇ ਤੇ ਗੱਦਾ ਬੰਦਗੀ ਚ ਆ ਕੇ ਵੱਡੀ ਵੱਡੀ ਗੱਲਾਂ ਦੇ ਚਾਰ ਚਾਰ ਪੰਜ ਪੰਜ ਕੁੰਟਲ ਦੀ ਤੇ ਜੀਵਨ ਜੀਵਨ ਚ ਨਹੀਂ ਜੇ ਕਰਨਾ। ਬਾਈਬਲ ਚ ਲਿਖਿਆ ਹੈ ਇੱਕ ਖੂਹ ਦੇ ਵਿੱਚੋਂ ਦੋ ਤਰ੍ਹਾਂ ਦਾ ਪਾਣੀ ਵੇਖਿਆ ਤੇ ਨਿਕਲਦਾ ਹੈ। ਤੁਸੀਂ ਵੇਖਿਆ ਖੂਹ ਚੋਂ ਮਿੱਠਾ ਪਾਣੀ ਵੀ ਨਿਕਲੇ ਤੇ ਖਾਰਾ ਵੀ ਨਿਕਲੇ, ਹੈਗਾ ਜਾਂ ਖੂਹ ਕੋਈ?
ਪਰਮੇਸ਼ਰ ਦਾ ਦਾਸ ਕਹਿੰਦਾ ਤੁਸੀਂ ਇਹੋ ਜਿਹਾ ਦੋ ਤਰ੍ਹਾਂ ਦਾ ਪਾਣੀ ਕੱਢਦੇ, ਦੋ ਜੀਵਨ ਹੈ ਤੁਹਾਡੇ, ਇੱਕ ਚਰਚ ਵਿੱਚ ਤੇ ਦੂਜਾ ਬਾਹਰ। ਇੱਦਾਂ ਦਾ ਜੀਵਨ ਸਾਡਾ ਨਹੀਂ ਹੋਣਾ ਚਾਹੀਦਾ। ਹਾਲੇਲੂਇਆ। ਇਹ ਥੋੜਾ ਆਪਣੇ ਬੱਚਿਆਂ ਦੇ ਲਈ ਦੇਣ ਜਾ ਰਹੇ ਹਾਂ। ਹਾਲੇਲੂਇਆ। ਪੜ੍ਹੀਏ ਮੁੜ ਕੇ, ਇੱਥੇ ਲਿਖਿਆ ਹੈ, ਮੈਂ ਪੜ੍ਹਨਾ 23 ਵਚਨ, ਨੀਤੀ ਵਚਨ ਅਹੋਤਾਂ ਜਾਗ ਦੇ। ਕੀਪ ਥਾਈ ਹਾਰਟ ਵਿਦ ਆਲ ਡਿਲੀਜੈਂਸ, ਆਪਣੇ ਦਿਲ ਦੀ ਸਭ ਨਾਲੋਂ ਵੱਧ ਕੇ ਕੀ ਕਰ, ਰਾਖੀ ਕਰ। ਸੁਣੋ ਸਾਰੇ ਬੱਚੇ ਤੇ ਧਿਆਨ ਦਿਓ, ਕੁੜੀਓ ਪੁੱਤਰ ਉੱਪਰ ਦੇਖਾ, ਆਪਣੇ ਦਿਲ ਦੀ ਕੀ ਕਰਨੀ ਹੈ, ਕਿੱਥੇ ਹੁੰਦਾ ਦਿਲ ਸਾਡਾ? ਹਾਲੇਲੂਇਆ। ਏਦਾਂ ਸ਼ਕਲ ਬਣਾਉਂਦੇ ਨਾ ਲੋਕੀ ਦਿਲ ਦੀ, ਏਦਾਂ ਸਾਡਾ ਕੀ ਹੈ ਦਿਲ, ਇਹ ਦਿਲ ਅਸੀਂ ਕਿਹਨੂੰ ਦੇਣਾ ਹੈ? ਪ੍ਰਭੂ ਯੇਸ਼ੂ ਮਸੀਹ ਨੂੰ। ਹਾਲੇਲੂਇਆ। ਉਹ ਕੀ ਕਹਿੰਦਾ ਹੈ, ਦੇਖ ਮੈਂ ਤੇਰੇ ਦਰਵਾਜੇ ਦੇ ਉੱਤੇ, ਜੀਵਨ ਦੇ ਤੇਰੇ ਦਿਲ ਦੇ ਦਰਵਾਜੇ ਤੇ ਖੜਾ ਕੀ ਕਰਨਾ ਹੈ, ਦਸਤਕ ਦੇਣਾ। ਹਾਲੇਲੂਇਆ। ਤੂੰ ਦਰਵਾਜਾ ਖੋਲ ਦੇਣਾ ਤੇਰੇ ਜੀਵਨ ਵਿੱਚ, ਕਿੱਥੇ ਯੇਸ਼ੂ ਮਸੀਹ ਆਪਣਾ ਸਿੰਘਾਸਨ ਬਣਾਉਂਦਾ ਬੱਚਿਓ? ਹਾਲੇਲੂਇਆ। ਇੱਥੇ ਕੀ ਲਿਖਿਆ ਹੈ, ਕੀਪ ਥਾਈ ਹਾਰਟ ਵਿਦ ਆਲ ਡਿਲੀਜੈਂਸ, ਸਭ ਨਾਲੋਂ ਵੱਧ ਕੇ ਕਿਹਦੀ ਰਾਖੀ ਕਰਨੀ ਹੈ, ਕਿਉਂ ਕਰਨੀ ਹੈ? ਕਿਉਂਕਿ ਏਦਾਂ ਨਾ ਹੋਏ ਕਿ ਤੁਹਾਡੇ ਦਿਲ ਦੇ ਵਿੱਚ ਪਾਪ ਆ ਜਾਵੇ, ਤੁਹਾਡੇ ਦਿਲ ਦੇ ਵਿੱਚ ਹਨੇਰਾ ਆ ਜਾਵੇ, ਤੁਹਾਡੇ ਦਿਲ ਦੇ ਅੰਦਰ ਬਦਕਾਰੀ ਆ ਜਾਵੇ, ਤੁਹਾਡੇ ਦਿਲ ਦੇ ਅੰਦਰ ਸਰੀਰ ਦੀ ਵਾਸਨਾ, ਜਿਸਮ ਦੀ ਗੰਦੀ ਖੁਆਇਸ਼ਾਂ ਆ ਜਾਣ, ਗੰਦੇ ਖਿਆਲ ਪਨਪਣ ਲੱਗਣ ਦਿਲ ਦੇ ਵਿੱਚ। ਇਸ ਲਈ ਕੀ ਕਰਨਾ ਹੈ, ਆਪਣੇ ਦਿਲ ਦੀ ਖੁਦ ਰਾਖੀ ਕਰਨੀ। ਹਾਲੇਲੂਇਆ। ਤੁਹਾਡੇ ਜੀ ਬੱਚੇ ਛੋਟਾ ਜਿਹਾ ਦਿਲ ਹੈ ਅੰਦਰ, ਕੀ ਕਰਨਾ, ਇਸ ਦਿਲ ਦੀ ਰਾਖੀ ਕਰਨੀ ਹੈ। ਕਿਉਂ ਰਾਖੀ ਕਰਨੀ ਹੈ? ਕਿਉਂਕਿ ਸ਼ੈਤਾਨ ਸਾਡੇ ਦਿਲ ਨੂੰ ਆਪਣੇ ਕਬਜ਼ੇ ਵਿੱਚ ਕਰਨਾ, ਸ਼ੈਤਾਨ ਕੀ ਕਰਨਾ ਚਾਹੁੰਦਾ ਹੈ, ਆਪਣੇ ਕਬਜ਼ੇ ਚ ਕਰਕੇ ਸਾਡੇ ਦਿਲ ਨੂੰ ਗੰਦੀਆਂ ਗੱਲਾਂ ਦੇ ਨਾਲ ਕਰਨਾ ਚਾਹੁੰਦਾ ਹੈ। ਪ੍ਰਭੂ ਯੇਸ਼ੂ ਨੇ ਕੀ ਕਿਹਾ, ਪ੍ਰਭੂ ਯੇਸ਼ੂ ਮਸੀਹ ਨੇ ਕਿਹਾ, ਜੋ ਬੰਦੇ ਦੇ ਦਿਲ ਦੇ ਵਿੱਚੋਂ ਬਾਹਰ ਨਿਕਲਦਾ ਹੈ ਨਾ, ਉਹ ਬੰਦੇ ਨੂੰ ਗੰਦਾ ਕਰਦਾ ਹੈ। ਕਿੱਥੋਂ ਨਿਕਲਦਾ ਬਾਹਰ ਗੰਦੀ ਗੱਲਾਂ? ਇੱਥੋਂ, ਚੁਗਲੀ ਦੀਆਂ, ਚੁਗਲੀ ਕਰਦੇ ਲੋਕ, ਕੀ ਕਰਦੇ ਆ, ਚੁਗਲੀ, ਤਰ੍ਹਾਂ ਤਰ੍ਹਾਂ ਦੀ ਘਟੀਆ ਗੱਲਾਂ ਬੋਲਦੇ ਆ, ਬੁਰਿਆਈ ਕਰਦੇ ਆ। ਇਹ ਕਿੱਥੋਂ ਨਿਕਲਦੀ ਹੈ? ਦਿਲ ਦੇ ਵਿੱਚੋਂ ਲਾਲਚ, ਵਿਰੋਧ, ਕਾਮ ਵਾਸਨਾ, ਗੰਦੇ ਖਿਆਲ, ਚੋਰੀ ਚਕਾਰੀ ਦਾ ਖਿਆਲ ਕਿੱਥੋਂ ਨਿਕਲਦਾ ਹੈ? ਉਹ ਬੱਚਿਓ, ਮੈਂ ਖੜੇ ਘਰ ਨੇ ਜਿਹੜੇ ਬੋਲੀਏ, ਇਹਦਾ ਖੜੇ ਘਰ ਨੇ ਸੁਣ ਰਹੇ ਧਿਆਨ ਨਾਲ, ਇੱਧਰ ਜੋ ਧਿਆਨ ਦੇ ਰਿਹਾ, ਦਿਲ ਦੀ ਕੀ ਕਰਨੀ ਹੈ, ਕੀ ਕਰਨੀ ਹੈ, ਰਾਖੀ। ਤੁਹਾਡੇ ਦਿਲ ਦੀ ਧਰਤੀ ਦੇ ਵਿੱਚ ਸ਼ੈਤਾਨ ਨੇ ਜੰਗਲੀ ਬੀਜ ਪਾ ਦੇਣੇ, ਫਿਰ ਕੀ ਹੋਏਗਾ, ਤੁਹਾਡੇ ਦਿਲ ਦੇ ਬਾਗ ਦੇ ਵਿੱਚ ਝਾੜੀਆਂ ਉੱਗ ਪੈਣਗੀਆਂ, ਕੀ ਉੱਗ ਪਏਗਾ, ਝਾੜੀਆਂ, ਗੰਦੇ ਬੂਟੇ ਉੱਗ ਪੈਣਗੇ, ਜ਼ਹਿਰੀਆਂ ਵੇਲਾਂ ਉੱਗ ਪੈਣਗੀਆਂ, ਤੇ ਜ਼ਹਿਰ ਵਾਲੇ ਪੌਦੇ ਲੱਗ ਪੈਣਗੇ, ਤੇ ਤੁਹਾਡੇ ਦਿਲ ਦਾ ਬਾਗ ਕੀ ਹੋ ਜਾਏਗਾ, ਗੰਦਾ ਹੋ ਜਾਏਗਾ। ਇਸ ਲਈ ਇਹਦੀ ਕੀ ਕਰਨੀ ਹੈ, ਕਰਨੀ ਹੈ ਦਿਲ। ਮੈਂ ਕੀ ਦੱਸਿਆ ਹੈ, ਦਿਲ ਨੂੰ ਇਬਰਾਨੀ ਚ ਕੀ ਕਹਿੰਦੇ ਨੇ, ਲਬਾਬ। ਕੀ ਕਹਿੰਦੇ ਨੇ, ਲਬਾਬ ਦਾ ਮਤਲਬ ਲਾਮੇ, ਬੈਠ ਬੈਠ, ਲਾਮੇ ਦਾ ਮਤਲਬ ਚਰਵਾਹੇ ਦੀ ਲਾਠੀ, ਤੇ ਬੈਠ ਦਾ ਮਤਲਬ ਹੁੰਦਾ ਘਰ। ਬੈਠ ਕਿਹਨੂੰ ਕਹਿੰਦੇ ਹੈ, ਘਰ ਨੂੰ। ਦੋ ਬੈਠੇ ਦੇ ਵਿੱਚ, ਸੁਣੋ ਗੌਰ ਨਾਲ, ਦਿਲ ਦੇ ਅੰਦਰ ਦੋ ਘਰ ਕਿਉਂ ਹੈ, ਕਿਉਂਕਿ ਦਿਲ ਸਾਡਾ ਪਤਾ ਕਿੱਦਾਂ ਦਾ ਹੈ, ਇੱਕ ਕੋਠੜੀ ਦੇ ਵਿੱਚ ਕੋਠੜੀ ਹੈ ਸਾਡਾ ਦਿਲ। ਹਾਲੇਲੂਇਆ। ਤੁਹਾਨੂੰ ਪਤਾ ਲੋਕਾਂ ਦਾ ਦਿਲ ਬੜਾ, ਕਿਸੇ ਦੇ ਦਿਲ ਦਾ ਪਤਾ ਨਹੀਂ ਲੱਗਦਾ ਛੇਤੀ ਛੇਤੀ, ਹੈ ਨਾ, ਕਈ ਵਾਰੀ ਅਸੀਂ ਲੋਕਾਂ ਨੂੰ ਸਮਝਣ ਤੇ ਧੋਖਾ ਖਾ ਜਾਂਦੇ ਹਾਂ। ਬਾਹਰ ਦੀ ਦਿਲ ਦੀ ਜ਼ਰੂਰ ਖੋਲਦੇ ਨੇ, ਪਰ ਅੰਦਰ ਦੀ ਕੋਠੜੀ ਬੰਦ ਰੱਖਦੇ ਨੇ। ਹਾਲੇਲੂਇਆ। ਯੇਸ਼ੂ ਮਸੀਹ ਦੇ ਲਈ ਅਸੀਂ ਪੂਰੇ ਦਾ ਪੂਰਾ ਦਿਲ ਕੀ ਕਰਨਾ ਹੈ, ਖੋਲਣਾ ਹੈ। ਹਾਲੇਲੂਇਆ। ਕੀ ਕਰਨਾ ਹੈ, ਯੇਸ਼ੂ ਮਸੀਹ ਸਾਡੇ ਕੋਲੋਂ ਕੀ ਮੰਗਦਾ ਹੈ, ਕੀ ਮੰਗਦਾ ਹੈ, ਸਾਡਾ ਦਿਲ, ਸਾਡਾ ਅੰਦਰੂਨੀ ਜੀਵਨ ਚਾਹੁੰਦਾ ਹੈ ਯੇਸ਼ੂ ਮਸੀਹ। ਤੇ ਯੇਸ਼ੂ ਮਸੀਹ ਚਾਹੁੰਦਾ ਹੈ ਸਾਡੇ ਅੰਦਰੂਨੀ ਜੀਵਨ ਦੇ ਵਿੱਚ ਸਫਾਈ ਹੋਏ, ਗੰਦ ਨਾ ਹੋਏ, ਕੀ ਨਾ ਹੋਏ, ਹਾਲੇਲੂਇਆ, ਅੰਦਰੋਂ ਵਾਲ ਛਾਲ ਨਾ ਹੋਏ, ਅੰਦਰੋਂ ਚਤਰਾਈ ਚਲਾਕੀ ਨਾ ਹੋਏ। ਤੁਹਾਨੂੰ ਪਤਾ ਹੈ ਜੀਵਨ ਦੇ ਵਿੱਚ ਕਿਹੜਾ ਬੰਦੇ ਨੂੰ ਪ੍ਰਭੂ ਸ਼ੀਸ਼ ਦਿੰਦਾ ਹੈ, ਦੱਸੋ ਕਿਹੜੇ ਬੰਦੇ ਨੂੰ ਸ਼ੀਸ਼ ਦਿੰਦਾ ਹੈ, ਜਿਹੜੇ ਬੰਦੇ ਦਾ ਦਿਲ ਅੰਦਰੋਂ ਕੀ ਹੈ, ਨੇਕ ਹੈ। ਹਾਲੇਲੂਇਆ। ਤੁਹਾਨੂੰ ਪਤਾ ਪਰਮੇਸ਼ਵਰ ਸਾਡੇ ਨਾਲ ਕਿੱਥੇ ਰਿਸ਼ਤਾ ਜੋੜਦਾ, ਆਪਣਾ, ਇੱਥੇ ਦਿਮਾਗ ਨਾਲ ਨਹੀਂ ਜੋੜਦਾ। ਬਾਈਬਲ ਚ ਲਿਖਿਆ ਹੈ ਤੂੰ ਆਪਣੀ ਅਕਲ ਦਾ ਸਹਾਰਾ ਨਾ ਲਵੀ, ਬਲਕਿ ਆਪਣੇ ਸਾਰੇ ਕੰਮਾਂ ਵਿੱਚ ਆਪਣੇ ਪਰਮੇਸ਼ਵਰ ਯਹੋਵਾ ਨੂੰ ਚੇਤੇ ਕਰੀ, ਤੇ ਫਿਰ ਯਹੋਵਾ ਤੇਰੇ ਲਈ ਸਿੱਧਾ ਰਾਹ। ਇੱਥੇ ਪਰਮੇਸ਼ਵਰ ਤੁਲਨਾ ਚਾਹੁੰਦਾ ਸਾਡੇ ਨਾਲ, ਦਿਲ ਦੇ ਨਾਲ।
हालेलुया परमेश्वर अपना दिल साडे दिल दे नाल जोड़ना ते प्रभु यीशु मसीह तुहानू पता कर कि क्यों आया प्रभु यीशु धरती दे उत्ते अपना पवित्र लहू डोलन दे लई आया हालेलुया प्रभु यीशु मसीह जदों सलीब ते लटकया सी एक रोमी सिपाही ने यीशु मसीह ते की कीता नीचा मारिया भाला मारिया वो भाला यीशु मसीह ने अंदर चला गया शायद यीशु मसीह के दिल दे आसपास हो गया पेटियां दे विचों दी लंघ के ते जेड़ा खून सी ना अंदर थोड़ा वो सारा खून ते जेड़ा पानी पेटियां दे भरिया सी सारा फुहारे दी तरह बाहर निकल आया यीशु मसीह दा दिल टुट गया वचन च लिखिया है वो टुटे दिल वाला मनुख सी वो दुखां दे नाल भरिया मनुख सी वो साडे दिल नूं अपने लहू दे नाल साफ करन दे लई आया है ਕਾਦੇ ਲਈ ਆਇਆ ਧਰਤੀ ਤੇ ਤਾਂ ਕਿ ਤੁਹਾਡਾ ਦਿਲ ਸਾਫ਼ ਹੋ ਜੇ ਤੁਹਾਡੇ ਦਿਲ ਦੇ ਵਿੱਚ ਜਿਹੜੀਆਂ ਝਾੜੀਆਂ ਹੈ ਨਾ ਕੰਡੇਦਾਰ ਝਾੜੀਆਂ ਜਿਹੜੇ ਜ਼ਹਿਰੀਲੇ ਪੌਦੇ ਲੱਗੇ ਹੈ ਜਿਹੜੇ ਜ਼ਹਿਰੀਲੀਆਂ ਵੇਲਾਂ ਲੱਗੀਆਂ ਅੰਦਰ ਜਿਹੜੇ ਅੰਦਰ ਕੰਡੇ ਘਣਾਉਣੇ ਕੰਮ ਹੈ ਨਫ਼ਰਤ ਹੈ ਨਾ ਮਾਫ਼ੀ ਦਾ ਰੂਹ ਹੈ ਚਤਰਾਈ ਚਲਾਕੀ ਦਾ ਆਤਮਾ ਅੰਦਰ ਹੈ ਪ੍ਰਭੂ ਕੀ ਚਾਹੁੰਦਾ ਅੰਦਰੋਂ ਹੀ ਕੱਢ ਦੇਵੇ ਹਾਲੇਲੂਯਾ ਤੇ ਸਾਡੇ ਦਿਲ ਨੂੰ ਆਪਣਾ ਬਾਗ ਬਣਾਵੇ ਹਾਲੇਲੂਯਾ ਤੇ ਕੀ ਕਹਿੰਦਾ ਇੱਥੇ ਬੁੱਧੀਮਾਨ ਵਿਅਕਤੀ ਕਹਿੰਦਾ ਹੈ ਆਪਣੇ ਦਿਲ ਦੀ ਸਭ ਨਾਲੋਂ ਵੱਧ ਕੀ ਕਰਨੀ ਏ ਰਾਖੀ ਕਰਨੀ ਏ ਕਿਉਂ ਕਰਨੀ ਏ ਕਿਉਂਕਿ ਜ਼ਿੰਦਗੀ ਦੇ ਸੋਤੇ ਕਿੱਥੋਂ ਨਿਕਲਦੇ ਹੈ ਕਿੱਥੋਂ ਨਿਕਲਦੇ ਹੈ ਦਿਲ ਤੋਂ ਹਾਲੇਲੂਯਾ ਕਿੱਥੋਂ ਨਿਕਲਦੇ ਜੀਵਨ ਦੇ ਸੋਤੇ ਦਿਲ ਸਾਰੇ ਕੋਲੋਂ ਬੱਚੇ ਕਿੱਥੋਂ ਨਿਕਲਦੇ ਹੈ ਜਿਹੜੇ ਦਿਲ ਦੇ ਵਿੱਚੋਂ ਜ਼ਿੰਦਗੀ ਦੇ ਸੋਤੇ ਨਿਕਲਦੇ ਹੈ ਬੰਦੇ ਦੀ ਨਾ ਮਨੁੱਖ ਦੇ ਜੀਵਨ ਦੀ ਕੁਆਲਿਟੀ ਜਿਹਨੂੰ ਆਪਾਂ ਕਹਿੰਦੇ ਕਿੱਦਾਂ ਸਾਨੂੰ ਪਤਾ ਲੱਗੇਗਾ ਬੰਦਾ ਬਹੁਤ ਵਧੀਆ ਹੈ ਜਾਂ ਬੰਦਾ ਬਹੁਤ ਮਾੜਾ ਹੈ ਕਿੱਦਾਂ ਪਤਾ ਲੱਗੇਗਾ ਦਿਲ ਤੋਂ ਹਾਲੇਲੂਯਾ ਕਿ ਮਨੁੱਖ ਦਾ ਦਿਲ ਕਿਸ ਤਰ੍ਹਾਂ ਦਾ ਹੈ ਅਸੀਂ ਬੰਦੇ ਦਾ ਬੰਦੇ ਦੇ ਬਾਰੇ ਉਹਦੀ ਪੜ੍ਹਾਈ ਲਿਖਾਈ ਤੋਂ ਨਹੀਂ ਅਨੁਮਾਨ ਲਾ ਸਕਦੇ ਕਈ ਵਾਰੀ ਪੜ੍ਹਾਈ ਲਿਖਾਈ ਬੰਦੇ ਦੇ ਦਿਲ ਨੂੰ ਹੋਰ ਗੰਦਾ ਕਰ ਦਿੰਦੀ ਹੈ ਕਿੱਥੋਂ ਅਨੁਮਾਨ ਲਾਵਾਂਗੇ ਕਿ ਬੰਦੇ ਦਾ ਦਿਲ ਕਿਸ ਤਰ੍ਹਾਂ ਦਾ ਹਾਲੇਲੂਯਾ ਤੁਹਾਨੂੰ ਪਤਾ ਹੈ ਪਰਮੇਸ਼ਰ ਕੀ ਵੇਖਦਾ ਹੈ ਹੁਣ ਇਸ ਵੇਲੇ ਸਵਰਗ ਤੋਂ ਪਰਮੇਸ਼ਵਰ ਥੱਲੇ ਨਜ਼ਰ ਮਾਰ ਰਿਹਾ ਸਾਨੂੰ ਸਾਰਿਆਂ ਨੂੰ ਦੇਖ ਰਿਹਾ ਸਾਡੇ ਅੰਦਰ ਕੀ ਦੇਖ ਰਿਹਾ ਪਰਮੇਸ਼ਵਰ ਕੀ ਵੇਖਦਾ ਹੈ ਦਿਲ ਵੇਖਦਾ ਹਾਲੇਲੂਯਾ ਇੱਥੇ ਲਿਖਿਆ ਹੈ ਦਿਲ ਦੇ ਵਿੱਚੋਂ ਚਸ਼ਮੇ ਵਗਦੇ ਆ ਜ਼ਿੰਦਗੀ ਦੇ ਚਸ਼ਮੇ ਬਹੁਤ ਸਾਰੇ ਇਦਾਂ ਦੇ ਲੋਕ ਹੈ ਜਿਨ੍ਹਾਂ ਦੇ ਦਿਲ ਦੇ ਵਿੱਚੋਂ ਕਾਲਾ ਪਾਣੀ ਨਿਕਲਦਾ ਗੰਦਾ ਕਦੇ ਵੇਖਿਆ ਤੁਸੀਂ ਗੰਦਾ ਪਾਣੀ ਸ਼ਹਿਰਾਂ ਦਾ ਗੰਦੇ ਨਾਲੇ ਵੇਖੇ ਦੇਖਿਆ ਤੁਹਾਡੇ ਬਟਾਲੇ ਵਿੱਚ ਬਹੁਤ ਵੱਡਾ ਗੰਦਾ ਨਾਲਾ ਨਿਕਲਦਾ ਕਈਆਂ ਦੇ ਦਿਲਾਂ ਚੋਂ ਗੰਦੇ ਨਾਲੇ ਨਿਕਲਦੇ ਆ ਕਿਉਂ ਕਿਉਂਕਿ ਉਹਨਾਂ ਦਾ ਦਿਲ ਅੰਦਰੋਂ ਸਾਫ਼ ਨਹੀਂ ਹੈ ਨਹੀਂ ਹੈ ਤੇ ਕਈਆਂ ਦੇ ਦਿਲ ਦੇ ਵਿੱਚੋਂ ਜ਼ਿੰਦਗੀ ਦੇ ਜਲ ਦੇ ਚਸ਼ਮੇ ਵਗਦੇ ਆ ਤੇ ਕੀ ਕਹਿੰਦਾ ਪ੍ਰਭੂ ਸਭ ਤੋਂ ਪਹਿਲਾਂ ਆਪਣੇ ਦਿਲ ਨੂੰ ਕੀ ਕਰਨਾ ਯਿਸੂ ਮਸੀਹ ਨੂੰ ਅਰਪਣ ਕਰਨਾ ਪ੍ਰਭੂ ਦਾ ਰਾਹ ਹੋਵੇ ਤੇ ਸਾਡਾ ਦਿਲ ਸਾਫ਼ ਹੋਵੇ ਚਤੁਰਾਈ ਚਲਾਕੀ ਨਹੀਂ ਕਰਨੀ ਕਿਸੇ ਨਾਲ ਉਹ ਤੁਹਾਡੀ ਝੋਲੀ ਚ ਪੈਣੀ ਹੈ ਜਿਹੜੀ ਤੁਸੀਂ ਕਰਨੀ ਹੈ ਹਾਲੇਲੂਯਾ ਤੇ ਕੀ ਲਿਖਿਆ ਹੈ ਲਿਖਿਆ ਹੈ ਬੁੱਲ ਕਿੱਦਾਂ ਦੇ ਹੋਣੇ ਚਾਹੀਦੇ ਆ ਹਾਲੇਲੂਯਾ ਤੇ ਬੁੱਲ ਸਿੱਧੇ ਤੇ ਮੂੰਹ ਪੁੱਠਾ ਨਹੀਂ ਹੋਣਾ ਚਾਹੀਦਾ ਹਾਲੇਲੂਯਾ ਮੂੰਹ ਵੀ ਕਿੱਦਾਂ ਦਾ ਅਸੀਂ ਆਪਣੇ ਮੂੰਹ ਤੋਂ ਗਾਲਾਂ ਨਹੀਂ ਕੱਢਣੀਆਂ ਠੀਕ ਹੈ ਬੱਚਿਓ ਆਪਣੇ ਮੂੰਹ ਤੋਂ ਬੁਰੀਆਂ ਗੱਲਾਂ ਨਹੀਂ ਬੋਲਣੀਆਂ ਆਪਣੀ ਅੱਖਾਂ ਦੇ ਨਾਲ ਬੁਰਾਈ ਨਹੀਂ ਦੇਖਣੀ ਕੋਈ ਆ ਕੇ ਚੁਗਲੀ ਕਰੇ ਘੁਸਰ ਘੁਸਰ ਕਰੇ ਇੱਧਰ ਦੀ ਉੱਧਰ ਲੋਕੀ ਪਤਾ ਕੀ ਕਰਦੇ ਆ ਇੱਧਰੋਂ ਸੁਣ ਕੇ ਉਹਦੇ ਚ ਮਸਾਲੇ ਪਾਉਂਦੇ ਆ ਫਿਰ ਤੁੜਕਾ ਲਾਉਂਦੇ ਆ ਫਿਰ ਥਾਲੀ ਬਣਾ ਕੇ ਦੂਜੇ ਦੇ ਕੰਨਾਂ ਵਿੱਚ ਜਾ ਕੇ ਸਿੱਟ ਦਿੰਦੇ ਆ ਇਹ ਅਸੀਂ ਸੁਣਨਾ ਨਹੀਂ ਹਾਲੇਲੂਯਾ ਤੇ ਸਾਡੇ ਬੁੱਲ ਕਿੱਦਾਂ ਦੇ ਹੋਣੇ ਚਾਹੀਦੇ ਨੇ ਤੇ ਸਾਡਾ ਮੂੰਹ ਕਿੱਦਾਂ ਦਾ ਸਿੱਧਾ ਸਿੱਧਾ ਚਾਹੀਦਾ ਹੈ ਤੇ ਫਿਰ ਸਾਡੀਆਂ ਅੱਖਾਂ ਸਿੱਧੀਆਂ ਵੇਖਣ ਸਾਡੀਆਂ ਪਲਕਾਂ ਟੇਢੀਆਂ ਨਹੀਂ ਹੋਣੀਆਂ ਚਾਹੀਦੀਆਂ ਪਰਮੇਸ਼ਵਰ ਭੜੀ ਅੱਖਾਂ ਤੇ ਪਲਕਾਂ ਜਾਂਚਦਾ ਜੀ ਸਮਝਦੇ ਨੇ ਆ ਸਾਡੀਆਂ ਅੱਖਾਂ ਜਿਹੜੀਆਂ ਨਾ ਸਾਡੇ ਅੰਦਰੂਨੀ ਜੀਵਨ ਨੂੰ ਦਿਖਾਉਂਦੀਆਂ ਅੱਖ ਚ ਤੁਹਾਡਾ ਅੰਦਰ ਦਾ ਜੀਵਨ ਦਿਖਾਈ ਦੇਗਾ ਕਿ ਤੁਹਾਡੇ ਅੰਦਰ ਕੀ ਹੈ ਹਾਲੇਲੂਯਾ ਤੇ ਕੀ ਕਹਿੰਦਾ ਪ੍ਰਭੂ ਅਗਲੀ ਗੱਲ ਪ੍ਰਭੂ ਕਹਿੰਦਾ ਹੈ ਆਪਣੇ ਪੈਰ ਸਿੱਧੇ ਰਾਹ ਤੇ ਕੋਲ ਜਿਹੜੇ ਰਾਹ ਤੇ ਸਿੱਧੇ ਰਾਹ ਉੱਠੇ ਰਾਹ ਤੇ ਨਹੀਂ ਜਾਣਾ ਨਾ ਸੱਜੇ ਮੁੜਨਾ ਤੇ ਨਾ ਤੇ ਫਿਰ ਇਹ ਹੋਵਾ ਤੈਨੂੰ ਕੀ ਦੇਗਾ ਆਸ਼ੀਰਵਾਦ ਦੇਗਾ ਫਿਰ ਪੜੋ ਤੋ ਵਚਨ 18 ਵਚਨ ਦੇ ਦਾ 4 ਦਾ 18 ਸਾਰੇ ਧਰਮੀਆਂ ਦਾ ਰਾਹ ਫਜ਼ਲ ਦੇ ਚਾਨਣ ਵਰਗਾ ਹੈ
ਜਿਹਦਾ ਚਾਨਣ ਪੂਰੇ ਦਿਨ ਤਾਈ ਵੱਧ ਜਾਂਦਾ ਹੈ ਦੁਸ਼ਟਾਂ ਦਾ ਰਾਹ ਹਨੇਰੇ ਕੁੱਪ ਵਰਗਾ ਹੈ ਹਾਲੇਲੂਇਆ But the path of the just is as the shining light. ਜਿਹੜਾ ਧਰਮੀ ਬੰਦਾ ਹੈ ਉਹਦੇ ਰਾਹ ਦੇ ਉੱਤੇ ਕੀ ਹੋਏਗੀ ਰੋਸ਼ਨੀ ਹੋਏਗੀ ਪਰ ਦੁਸ਼ਟ ਬੰਦਾ ਜਿਹੜਾ ਹੈ ਉਹ ਚਤੁਰਾਈ ਕਰੇਗਾ ਤੇ ਆਪ ਹੀ ਹਨੇਰੇ ਦੇ ਵਿੱਚ ਫਸ ਧਰਮੀ ਜਿਹੜਾ ਸਿੱਧੀ ਚਾਲ ਚੱਲਦਾ ਹੈ ਉਹਦੇ ਰਾਹ ਦੇ ਵਿੱਚ ਰੋਸ਼ਨੀ ਚਮਕੇਗੀ ਜਿਹੜਾ ਪ੍ਰਭੂ ਦਾ ਜਨਮ ਹੋਏਗਾ ਨਾ ਜਿਹਦਾ ਦਿਲ ਸਿੱਧਾ ਹੈ ਉਹਦੇ ਦਿਲ ਵਿੱਚ ਕੀ ਚਮਕੇਗਾ ਪ੍ਰਭੂ ਦੀ ਰੋਸ਼ਨੀ ਹਾਲੇਲੂਇਆ ਹਾਲੇਲੂਇਆ ਜਿਹੜਾ ਬੁਰਾਈ ਕਰੇਗਾ ਉਹਦੇ ਦਿਲ ਵਿੱਚ ਕੀ ਆ ਜਾਏਗਾ ਹਨੇਰਾ ਆ ਜਾਏਗਾ ਹਾਲੇਲੂਇਆ ਸਾਡਾ ਜਿਹੜਾ ਦਿਲ ਹੈ ਨਾ ਇਹਦੇ ਵਿੱਚ ਪ੍ਰਭੂ ਦੀ ਕੀ ਚਮਕ ਰਹੀ ਹੈ ਰੋਸ਼ਨੀ ਕੀ ਚਮਕ ਰਹੀ ਹੈ ਰੋਸ਼ਨੀ ਪ੍ਰਭੂ ਯੇਸ਼ੂ ਪਤਾ ਕੀ ਕਹਿੰਦੇ ਆ ਪ੍ਰਭੂ ਯੇਸ਼ੂ ਮਸੀਹ ਕਹਿੰਦੇ ਆ ਕੋਈ ਵੀ ਬੰਦਾ ਦੀਵਾ ਬਾਲ ਕੇ ਕਿੱਥੇ ਰੱਖਦਾ ਹੈ ਉੱਚੀ ਜਗ੍ਹਾ ਰੱਖਦਾ ਹੈ ਹਾਲੇਲੂਇਆ ਮਤਲਬ ਕਿੱਥੇ ਲਾਏ ਜਾਂਦੇ ਘਰਾਂ 'ਚ ਕਿੱਥੇ ਲਾਤੇ ਹੈ ਕਦੇ ਤੁਸੀਂ ਵੇਖਿਆ ਮੰਜੇ ਤੇ ਥੱਲੇ ਬਲਬ ਲਾਇਆ ਕਿਸੇ ਨੇ ਵੇਖਿਆ ਜੀ ਨਹੀਂ ਉੱਚੀ ਜਗ੍ਹਾ ਤੇ ਇਸ ਲਈ ਲਾਇਆ ਜਾਂਦਾ ਹੈ ਕਿ ਰੋਸ਼ਨੀ ਚਾਰੇ ਪਾਸੇ ਤੁਹਾਨੂੰ ਪਤਾ ਹੈ ਜਿਹੜੇ ਪ੍ਰਭੂ ਦੇ ਬੱਚੇ ਤੇ ਜਿਹੜੇ ਪ੍ਰਭੂ ਦੀ ਬੱਚੀਆਂ ਜਿਨ੍ਹਾਂ ਦੇ ਵਿੱਚ ਬਲਬ ਚੱਲ ਰਿਹਾ ਪ੍ਰਭੂ ਦਾ ਪ੍ਰਭੂ ਤੁਹਾਨੂੰ ਕਿਹੜੀ ਜਗ੍ਹਾ ਰੱਖਦਾ ਹੈ ਉੱਚੀਆਂ ਕਿੱਥੇ ਰੱਖੇਗਾ ਉੱਚੀਆਂ ਤੇ ਜਿਨ੍ਹਾਂ ਦੇ ਅੰਦਰ ਹਨੇਰਾ ਉਹਨਾਂ ਨੂੰ ਪ੍ਰਭੂ ਕਿੱਥੇ ਰੱਖੇਗਾ ਮੰਜੇ ਥੱਲੇ ਹਾਲੇਲੂਇਆ ਜੇ ਤੁਹਾਡੇ ਦਿਲ ਵਿੱਚ ਰੋਸ਼ਨੀ ਚਮਕੇਗੀ ਪ੍ਰਭੂ ਨੂੰ ਪਤਾ ਤੁਹਾਡੇ ਅੰਦਰ ਰੋਸ਼ਨੀ ਹੈ ਤੇ ਉਹ ਰੋਸ਼ਨੀ ਦੂਜਿਆਂ ਦੇ ਕੰਮ ਆਏਗੀ ਪ੍ਰਭੂ ਤੁਹਾਨੂੰ ਚੁੱਕ ਕਿੱਥੇ ਲੈ ਜਾਏਗਾ ਉੱਚੀ ਜਗ੍ਹਾ ਪ੍ਰਭੂ ਤੁਹਾਨੂੰ ਪਤਾ ਕੀ ਕਹਿੰਦਾ ਹੈ ਪ੍ਰਭੂ ਕਹਿੰਦਾ ਹੈ ਇੱਕ ਜਿਹੜਾ ਪਿੰਡ ਪਹਾੜ ਦੇ ਉੱਤੇ ਵਸਿਆ ਹੈ ਕਿੱਥੇ ਵਸਿਆ ਹੈ ਉਹਨੂੰ ਸਾਰੇ ਦੇਖਦੇ ਆ ਕਿਉਂ ਦੇਖਦੇ ਰਾਤ ਨੂੰ ਕਿਉਂਕਿ ਉਸ ਪਿੰਡ ਦੀ ਰੋਸ਼ਨੀ ਕੀ ਹੁੰਦੀ ਹੈ ਸਾਰੇ ਪਾਸੇ ਦਿਖਾਈ ਦਿੰਦੀ ਹੈ ਹਾਲੇਲੂਇਆ ਤੁਹਾਨੂੰ ਪਰਮੇਸ਼ਰ ਛੋਟੇ ਬੱਚੇ ਹੋ ਤੁਸੀਂ ਜਿਹੜੇ ਜਿੱਥੇ ਬੈਠੇ ਹੋ ਤੁਹਾਡੇ ਦਿਲ ਵਿੱਚ ਰੋਸ਼ਨੀ ਚਮਕਾਏਗਾ ਪਰਮੇਸ਼ਰ ਤੇ ਉਹ ਰੋਸ਼ਨੀ ਅਸੀਂ ਕੀ ਕਰਨੀ ਹੈ ਦੁਨੀਆਂ ਦੇ ਹਨੇਰੇ ਨੂੰ ਦੂਰ ਕਰਨ ਦੇ ਲਈ ਵਰਤਣੀ ਹੈ ਹਾਲੇਲੂਇਆ ਯੇਸ਼ੂ ਮਸੀਹ ਨੇ ਕਿਹਾ ਤੁਹਾਡੇ ਅੰਦਰ ਦੀ ਜੋਤੀ ਚਮਕੇ ਤੇ ਲੋਕੀ ਜਾਣਨ ਕਿ ਤੁਸੀਂ ਮੇਰੇ ਪੁੱਤਰ ਤੇ ਹਾਲੇਲੂਇਆ ਕਿੱਦਾਂ ਜਾਣੇ ਕਿ ਦੁਨੀਆਂ ਕਿ ਅਸੀਂ ਪਰਮੇਸ਼ਰ ਦੇ ਪੁੱਤਰ ਤੇ ਕੀ ਹੈ ਕਾਹਦੇ ਦੁਆਰਾ ਜਦੋਂ ਸਾਡੇ ਅੰਦਰ ਜੇ ਅਸੀਂ ਵੀ ਦੁਨੀਆਂ ਦੀ ਤਰ੍ਹਾਂ ਝੂਠ ਬੋਲਾਂਗੇ ਜੇ ਅਸੀਂ ਵੀ ਦੁਨੀਆਂ ਦੀ ਤਰ੍ਹਾਂ ਠੱਗੀ ਮਾਰਾਂਗੇ ਜੇ ਅਸੀਂ ਵੀ ਦੁਨੀਆਂ ਦੇ ਲੋਕਾਂ ਦੀ ਤਰ੍ਹਾਂ ਗੰਦੇ ਕੰਮ ਕਰਾਂਗੇ ਗਾਲਾਂ ਕੱਢਾਂਗੇ ਚੋਰੀ ਚਕਾਰੀ ਕਰਾਂਗੇ ਜੇ ਅਸੀਂ ਵੀ ਦੁਨੀਆਂ ਦੇ ਪੁੱਠੇ ਕੰਮ ਕਰਾਂਗੇ ਤੇ ਸਾਡੇ ਵਿੱਚ ਤੇ ਦੁਨੀਆਂ ਦੇ ਲੋਕਾਂ ਵਿੱਚ ਕੋਈ ਫਰਕ ਨਹੀਂ ਹੈ ਹਾਲੇਲੂਇਆ ਹਾਲੇਲੂਇਆ ਸੋ ਅਸੀਂ ਕੀ ਕਰਨਾ ਹੈ ਆਪਣੀ ਸਾਡੇ ਅੰਦਰ ਕੀ ਜਗਦੀ ਹੈ ਜੋਤੀ ਇਹ ਜੋਤੀ ਨੂੰ ਕੀ ਕਰਨਾ ਅਸੀਂ ਪ੍ਰਭੂ ਦੇ ਲਈ ਜਗਾਉਣਾ ਹੈ ਹਾਲੇਲੂਇਆ ਆਓ ਅਸੀਂ ਆਪਣੀ ਖਬਰ ਦੇ ਧੰਨਵਾਦ
बच्चे ना मतलब जेडे 15 16 साल दे है वो भी उसी कैटेगरी दी है सब गया है 16 साल तक दी है हालेलुया हालेलुया स्कूल दा हालेलुया अखा बंद कर लो सब अपने हाथ उठाओ परमेश्वर दे सब हालेलुया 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 Alleluia. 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 ਤੁਹਾਡੀ ਰੋਸ਼ਨੀ ਜਗੇ ਯਿਸੂ ਮਸੀਹ ਤੁਹਾਡੀ ਸੱਚੀ ਜੋਤੀ ਮੇਰੇ ਦੁਆਰਾ ਜਗਤ ਵਿੱਚ ਫੈਲੇ ਪ੍ਰਭੂ ਜੀ ਤੁਸੀਂ ਕਿਹਾ ਬੱਚਿਆਂ ਨੂੰ ਮੇਰੇ ਕੋਲ ਆਣ ਦਿਓ ਇਹਨਾਂ ਨੂੰ ਨਾ ਰੋਕੋ ਕਿਉਂਕਿ ਸਵਰਗ ਦਾ ਰਾਜ ਇਹਨਾਂ ਦਾ ਹੈ ਜਦੋਂ ਤੀਕਰ ਤੁਸੀਂ ਬੱਚਿਆਂ ਦੇ ਨਾਈ ਨਹੀਂ ਬਣਦੇ ਤੁਸੀਂ ਸਵਰਗ ਦੇ ਰਾਜ ਵਿੱਚ ਕਦੇ ਵੀ ਦਾਖਿਲ ਨਹੀਂ ਹੋ ਸਕਦੇ ਹਾਲੇਲੂਇਆ ਹਾਲੇਲੂਇਆ ਆਪਣੇ ਹੱਥ ਉਠਾਓ ਸਭ ਬੱਚੇ ਹਾਲੇਲੂਇਆ ਥੈਂਕ ਯੂ ਜੀਸਸ ਧੰਨਵਾਦ ਹਾਲੇਲੂਇਆ ਧੰਨਵਾਦ ਹੋ ਯਿਸੂ ਮਸੀਹ ਤੇਰਾ ਧੰਨਵਾਦ ਹੋ ਧੰਨਵਾਦ ਹੋ ਯਿਸੂ ਮਸੀਹ ਤੇਰਾ ਧੰਨਵਾਦ ਹੋ ਹਾਲੇਲੂਇਆ ਹਾਲੇਲੂਇਆ ਆਪਣੇ ਹੱਥ ਉਠਾਓ ਸਭ ਬੱਚੇ ਜਿੰਨੇ ਇੱਥੇ ਹਾਲੇਲੂਇਆ ਥੈਂਕ ਯੂ ਜੀਸਸ ਹਾਲੇਲੂਇਆ ਧੰਨਵਾਦ ਯਿਸੂ ਮਸੀਹ ਤੁਹਾਡਾ ਧੰਨਵਾਦ ਯਿਸੂ ਮਸੀਹ ਤੁਹਾਡੇ ਲਹੂ ਦੀ ਜੈ ਹੋ ਯਿਸੂ ਮਸੀਹ ਤੁਹਾਡੇ ਲਹੂ ਦੀ ਜੈ ਹੋ ਹਾਲੇਲੂਇਆ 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 ਆਪ ਸਭ ਆਪਣੇ ਬੱਚੇ ਸਾਡੇ ਸਵਰਗੀ ਪਿਤਾ ਮੈਂ ਬੱਚਿਆਂ ਦੇ ਉੱਤੇ ਤੁਹਾਡੀ ਆਤਮਾ ਤੁਹਾਡੇ ਰੂਹ ਨੂੰ ਖੋਲਦਾ ਪਵਿੱਤਰ ਆਤਮਾ ਨੂੰ ਖੋਲਦਾ ਪ੍ਰਭੂ ਤੁਹਾਡੀ ਬੁੱਧੀ ਤੁਹਾਡਾ ਗਿਆਨ ਤੁਹਾਡਾ ਪ੍ਰਕਾਸ਼ ਮੈਂ ਬੱਚਿਆਂ ਦੇ ਉੱਤੇ ਖੋਲਦਾ ਪ੍ਰਭੂ ਜੀ ਤੁਹਾਡੀ ਸਮਝ ਦੀ ਆਤਮਾ ਨੂੰ ਖੋਲਦਾ ਪ੍ਰਭੂ ਯਿਸੂ ਮਸੀਹ ਤੁਹਾਡੇ ਡਰ ਦੇ ਰੂਹ ਨੂੰ ਤੁਹਾਡੇ ਫੀਅਰ ਦੀ ਸਪਿਰਿਟ ਨੂੰ ਪ੍ਰਭੂ ਜੀ ਤੁਹਾਡੇ ਭੈ ਦੇ ਰੂਹ ਨੂੰ ਸਾਡੇ ਜੀਵਨ ਦੇ ਉੱਤੇ ਬੋਲਦਾ ਤੁਹਾਡਾ ਲਹੂ ਇਹਨਾਂ ਦੇ ਉੱਤੇ ਬੱਚੇ ਪ੍ਰਾਪਤ ਪ੍ਰਭੂ ਜੀ ਇਹਨਾਂ ਵਿੱਚੋਂ ਇੱਕ ਇੱਕ ਨੂੰ ਆਪਣੇ ਲਹੂ ਦੇ ਵਿੱਚ ਛਪਾਓ ਹਾਲੇਲੂਇਆ ਪ੍ਰਭੂ ਜੀ ਇਹਨਾਂ ਨੂੰ ਬੁੱਧੀ ਦੇ ਨਾਲ ਪ੍ਰਕਾਸ਼ ਦੇ ਨਾਲ ਗਿਆਨ ਦੇ ਨਾਲ ਸਮਝ ਦੇ ਨਾਲ ਪੜ੍ਹੋ ਪ੍ਰਭੂ ਹਾਲੇਲੂਇਆ ਮੈਂ ਤੁਹਾਡੇ ਸਵਰਗ ਦੂਤਾਂ ਨੂੰ ਇਹਨਾਂ ਬੱਚਿਆਂ ਦੇ ਗਿਰਦ ਗਿਰਦ ਖੋਲ ਰਿਹਾ ਹਾਲੇਲੂਇਆ ਹਾਲੇਲੂਇਆ ਪ੍ਰਭੂ ਤੁਹਾਡੇ ਸਵਰਗ ਦੂਤਾਂ ਨੂੰ ਖੋਲਦਾ ਮੈਂ ਇਹਨਾਂ ਦੇ ਇਰਦ ਗਿਰਦ ਤੁਹਾਡੇ ਪਵਿੱਤਰ ਦੂਤਾਂ ਦਾ ਮੈਂ ਬਾੜਾ ਬੰਨਦਾ ਪ੍ਰਭੂ ਹਾਲੇਲੂਇਆ ਤੁਹਾਡੇ ਪਵਿੱਤਰ ਦੂਤਾਂ ਦਾ ਬਾੜਾ ਬੰਨਦਾ ਯਿਸੂ ਨਾਸਰੀ ਹਾਲੇਲੂਇਆ ਤੁਹਾਡਾ ਧੰਨਵਾਦ ਹੋਏ ਹਾਲੇਲੂਇਆ ਤੁਹਾਡੀ ਮਹਿਮਾ ਹੋਏ ਪ੍ਰਭੂ ਯਿਸੂ ਮਸੀਹ ਦੇ ਜਿਹੜਾ ਨਾਮ ਹਾਲੇਲੂਇਆ ਹਾਲੇਲੂਇਆ ਮੈਨੂੰ ਕੋਈ ਥੋੜ੍ਹਾ ਕਿਉਂ ਨਾ ਘਰ ਦੇ ਜੋ ਮੈਂ ਚੁੱਟ ਹੁੰਦਾ ਹੈ ਮੈਨੂੰ ਸੁੱਕ ਦੇ ਪਾਣੀ ਕਲਾ
मेरे जान में जान पौधा है धन दे मार का अपने नाम दिन में मेरी गवाही कर दे पर मोदी शांति वादी बीच फिरा मेरे किसी बदी तो नरंग क्यों ले तू मेरे नाम मेरी छोटी थे लाठी में सली दी ध्यान तेरे पौधे ने सामने को मेरे के मेरी शायद मेरा कटोरा पड़ा है सच मुझ पर है सच मुझ पर है ये प्यार जीवन पर मेरे पीछे करने की सदा यह अधिकार चुनता आमीन चलो आओ अगला बच्चा अगला तानो जिड़े देश दे गरीब हैं क्यों जो स्वर्ग दा राज औंदा दा है तानो जिड़े सोग करते हैं क्यों जो अब शांत कीते जानगे तानो जिड़े दयावान हैं क्यों जो औलाद दे दया कीती जावेगी हालेलुया सच सच आखना है तां जो तुसी प्रार्थना करो ता कपटियां मांग ना करो क्यों जो उस माजा अते चौंका विच कुंजिया मांग प्रार्थना करने सन करते हैं जो मनुख उन्हें वेखे मैं तानू सच आखना ये सुन वाले जग मुद्दे विच जी उठ मसीह के उत्ते चमकेगा हालेलुया आई जाओ आई जाओ ये सोन वाले मुर्गियां में तो जी और फिर तेरे से कभी चीज चमकेगा वो तेल चक दो
गया हो गया। हाँ हे सोन वाल्या जाग मुट्ठियां च जी उठ तेरे दिल सी चमकरा अपना पा जो बात ते सट जो वादे ने संभालेगा ओ कदे तन मिन कदे जगना। आमीन। पति चार एक चली गया जब आदम अपनी पत्नी हवा के पास गया वह गर्भवती हुई उसने कैन को जन्म दिया उसने कहा मैंने हवा की सहायता से एक पुरुष पाया है फिर उसने उसके भाई हाबिल को जन्म दिया हाबिल भेड़ बकरे चराने वाला चरवाहा बना परंतु कैन भूमि पर खेती करने वाला किसान बना कुछ दिनों पश्चात कैन अपनी भूमि में से कुछ उपज यहोवा को भेंट करने के लिए ले आया और हाबिल भी अपनी भूमि में अपनी भेड़ बकरियों में से एक पराठे को भेंट करने के लिए ले आया और उसकी चर्बी भेंट चराई यहोवा ने हाबिल और उसकी भेंट को ग्रहण की परंतु कैन ने उसकी भेंट ग्रहण ना की कैन अधिक क्रोधित हुआ और उसके मुंह पर उदासी छा गई यहोवा ने कैन से पूछा तेरे मुंह पर उदासी क्यों छा गई तू क्यों अधिक क्रोधित हुआ यदि तू भला करे तो क्या तेरी भेंट ग्रहण ना की जाएगी और यदि तू भला ना करे तो पाप के हाथ पर छिपा रहता है और उसकी राजा तेरी और होगी और तुझे उस पर प्रभुता करनी है। फिर कैन ने अपने भाई हाबिल से कहा जब वे मैदान में थे कैन ने अपने भाई हाबिल के ऊपर चक्र से घात किया यहोवा ने कैन से पूछा तेरा भाई हाबिल कहाँ है कैन ने कहा मालूम नहीं मैं उसका रखवाला हूँ यहोवा ने कैन से कहा ये तूने क्या किया तेरे भाई का लहू मेरी ओर चलाकर मेरी दुहाई दे रहा है। निर्गम चार दी एक मूसा ने यहोवा ने मूसा से कहा मूसा ने यहोवा से कहा कि वो मेरी ना सुनेंगे वो कहेंगे कि यहोवा ने दर्शन नहीं दिया है। मूसा ने यहोवा ने मूसा से कहा है तेरे हाथ में क्या है मूसा ने कहा लाठी यहोवा ने उसे कहा नीचे रख दे मूसा ने उसे नीचे रख दिया तो वह सर्प बन गई मूसा उसके सामने से भागने लगा यहोवा ने मूसा से कहा इसकी पूछ से पकड़ ले कि वह लोग इधर आओ इधर इतने खड़े हो ओ गुब्बारे दे कोल खड़ा हो इधर हो चल आयो कुन दिसदा कि 15 पहले कहां मैं आंखों के लिए आंखें और लंगड़ों के लिए पांव करता था आयो कुन 28 दया उसकी 12 में लिखा है बुद्धि कहां मिल सकती है समझ का स्थान कहां है वजन सीखा 20 दया उसकी 1 याद में लिखा है सकल के दिन यहोवा दे सुन ले याकूब के परमेश्वर का नाम तुझे उच्च स्थान पर नियुक्त करें वजन सीखा 12 दया उसकी 5 याद में लिखा है हे मेरे मन परमेश्वर के सामने चुप रह क्योंकि मेरी आशा उसी से है नीति वचन 24 अध्याय उसके 26 आयत में लिखा है जो सीधा उत्तर देता है वह होठों को झुकता है नीति वचन 11 अध्याय उसकी 8 आयत में लिखा है सर्पी जन विपत्ति से छूट जाता है परंतु दुष्ट उसी विपत्ति में छूट जाता है यशाया 7 अध्याय उसकी 21 आयत में लिखा है उस समय आशा को मनुष्य केवल एक कुल और दो भेड़ों को पालेगा यर्मिया 23 अध्याय उसकी 37 आयत में लिखा है तुमको इस वक्त से यहोवा की ओर तुझे क्या उत्तर दिया योएल 2000 की 21 आयत में लिखा है देश मत डर मगर वो आनंद कर क्योंकि यहोवा ने बड़े बड़े काम किए हैं। प्रकाशित वाक्य 22 अध्याय की 7 आयत में लिखा है देख मैं शीघ्र आने वाला हूँ धन्य है वे जो इस पुस्तक भविष्यवाणी की बातें को मानता है गिनती 14 अध्याय उसकी 20 आयत में लिखा है यहोवा ने कहा मैं तेरी विनती के अनुसार तुझे क्षमा करता हूँ व्यवस्था में 32 अध्याय उसकी 3 आयत में लिखा है
मैं कोई और नाम का प्रचार करूंगा, परंतु तुम भी अपने परमेश्वर की महिमा को मानो। बत्ती पांच जाए उसकी नौ आदि लिखा है। धन्य है वे जो मेल मिलाप कराने वाले हैं, क्योंकि वे स्वर्ग के पिता कहलाएंगे। स्वर्गीय पिता के पुत्र कहलाएंगे। जब तू परमेश्वर के भवन में जाए तो सावधानी से चलना। पहला कुरिन्थियों 15 अध्याय है, उसकी शांति से हमें लिखा है, बुरी संगति अच्छे चरित्र को बिगाड़ देती है। हालेलुया। भजन संहिता 37 अध्याय उसके 4 अंक में लिखा हुआ है कि तू यहोवा को अपने सुख का मूल जान, वह तेरे सब मनोरथों को पूरा करेगा। उसके 5 अंक में लिखा हुआ है कि अपने मार्ग की चिंता यहोवा पर रख छोड़, वह तेरी और उस पर भरोसा रख, वह ही पूरा करेगा। भजन संहिता 119 अध्याय उसके 11 अंक में लिखा हुआ है, मैंने तेरे वचनों को अपने हृदय में रख छोड़ा है, ताकि तेरे विरुद्ध पाप न करूं। नीति वचन उसकी 27 अध्याय 1 अंक में लिखा हुआ है, कल के दिन के विषय में डींग मत मार, क्योंकि तू नहीं जानता कि दिन भर में क्या होगा। उसकी 2 अंक में लिखा हुआ है, तेरी प्रशंसा लोग करें तो करें, परंतु पाप न करना। कोई तुझे सराहे तो सराहे, परंतु तू आप न सराहना। उसके 3 अंक में लिखा हुआ है कि पत्थर तो भारी है और बालू पर बोझ है, परंतु मूर्ख का क्रोध दोनों से भारी है। नीति वचन 16 अध्याय 21 अंक में लिखा हुआ है कि जिसके हृदय में बुद्धि है वह समझवाला कहलाता है, और मधुर वाणी के द्वारा ज्ञान बढ़ता है। यशायाह नबी की पुस्तक उसके 41 अध्याय उसके 10 अंक में लिखा हुआ है, मत डर मैं तेरे संग हूँ, इधर उधर मत ताक, मैं तेरा परमेश्वर यहोवा अपने धर्म में दाहिने हाथ से तुझे संभाले रहूंगा। उसकी 13 अंक में लिखा हुआ है, क्योंकि मैं तेरा परमेश्वर यहोवा अपने दाहिने हाथ तेरा दाहिना हाथ पकड़कर तुझे संभाले रहूंगा। यिर्मयाह उसकी 45 अध्याय उसके 5 अंक में लिखा हुआ है, इसलिए सुन, क्या तो अपने लिए बड़ाई खोज रहा है, उसे मत खोज, क्योंकि यहोवा की यह वाणी है कि वह सब मनुष्य पर विपत्ति डालेगा, और जहाँ कहीं पहुंच जाएगा वह तेरे प्राण बचाकर तुझे जीवित रखेगा। मत्ती रचित सुसमाचार उसके 16 अध्याय 6 उसके 16 अध्याय में लिखा हुआ है कि जब तुम उपास रहे तो कपटियों के समान तुम्हारे मुंह पर उदासी न छाई, क्योंकि वे नहीं जा क्योंकि वे अपना मुंह बनाए रहते हैं ताकि लोग उन्हें उपवास से जाने। इसके 17 अध्याय में लिखा हुआ है कि परंतु जब तुम उपास रखे तो अपने सिर पर तेल मल और मोद हो। उसके 18 अध्याय में लिखा हुआ है, ताकि जो तुम्हारा स्वर्गीय पिता गुप्त में है तुझे आशीष देगा। इसकी 25-24 अध्याय में लिखा हुआ है कि कोई मनुष्य दो स्वामियों की सेवा नहीं कर सकता, क्योंकि वह एक से मिला रहेगा और दूसरे से बैर रखेगा, एक से प्रेम रखेगा और दूसरे को तुझसे जानेगा। इसकी 25 अध्याय में लिखा हुआ है कि इसलिए तो अपने प्राण के लिए चिंता न करना कि हम क्या खाएंगे और क्या पिएंगे, और न अपने शरीर के लिए कि हम क्या पहनेंगे, क्या भोजन प्राण से और शरीर और वस्त्र शरीर से बढ़कर नहीं। आकाश के पक्षियों को देख कर ना तो बोते हैं और ना काटते हैं और ना खतों में बटोरते हैं, फिर भी तुम्हारा स्वर्गीय पिता उन्हें देता है। प्रभु जी अगे प्रभु जी अगे काम कर, हम वेखो कि बैबल
प्रभु का वचन कलाम सानू दस रहे ने। कई इंजीनियर उम्र दे ने उन्हें कुछ भी पता नहीं प्रभु जी वचन का।